English Punjabi Speaking Course Lesson 20 by I. Fechtner. In English, I told you that you would get hurt. In Punjabi, मैं ਤੈਨੂੰ ਦੱਸਿਆ ਸੀ ਕਿ ਤੈਨੂੰ ਚੋਟ ਲੱਗ ਜਾਵੇਗੀ. I told you that you would get hurt. ਮੈਂ ਤੈਨੂੰ ਦੱਸਿਆ ਸੀ ਕਿ ਤੈਨੂੰ ਚੋਟ ਲੱਗ ਜਾਵੇਗੀ. Or we can say ਤੈਨੂੰ ਸੱਟ ਲੱਗ ਜਾਵੇਗੀ. I have cooked your favorite dish. ਮੈਂ ਤੁਹਾਡੀ ਪਸੰਦੀਦਾ ਪਕਵਾਨ ਮੈਂ ਤੁਹਾਡਾ It's better if we say ਮੈਂ ਤੁਹਾਡਾ ਪਸੰਦੀਦਾ ਖਾਣਾ ਪਕਾਇਆ ਏ. I have cooked your favorite dish. ਮੈਂ ਤੁਹਾਡਾ ਪਸੰਦੀਦਾ ਖਾਣਾ ਪਕਾਇਆ ਏ. I didn't touch your things. In Punjabi, ਮੈਂ ਤੁਹਾਡੀ ਸ਼ੈਵਾਂ ਨੂੰ ਔਰ ਚੀਜ਼ਾਂ ਨੂੰ ਹੱਥ ਨਹੀਂ ਲਾਇਆ. I didn't touch your things. ਮੈਂ ਤੁਹਾਡੀ ਸ਼ੈਵਾਂ ਨੂੰ ਹੱਥ ਨਹੀਂ ਲਾਇਆ. I told you to finish your homework. ਮੈਂ ਤੈਨੂੰ ਦੱਸਿਆ ਸੀ ਕਿ ਆਪਣਾ ਘਰ ਦਾ ਕੰਮ ਪੂਰਾ ਕਰ. I told you to finish your homework. ਮੈਂ ਤੈਨੂੰ ਦੱਸਿਆ ਸੀ ਕਿ ਆਪਣਾ ਘਰ ਦਾ ਕੰਮ ਪੂਰਾ ਕਰ. I told you not to do it. ਮੈਂ ਤੈਨੂੰ ਦੱਸਿਆ ਸੀ ਕਿ ਇਹ ਨਾ ਕਰ. I told you not to do it. ਮੈਂ ਤੈਨੂੰ ਦੱਸਿਆ ਸੀ ਕਿ ਇਹ ਨਾ ਕਰ. I'm already engaged. ਮੈਂ ਪਹਿਲਾਂ ਤੋਂ ਮੰਗਣੀ ਸ਼ੁਦਾ ਹਾਂ. I'm already engaged. ਮੈਂ ਪਹਿਲਾਂ ਤੋਂ ਮੰਗਣੀ ਸ਼ੁਦਾ ਹਾਂ. I'm in a relationship. ਮੈਂ relationship ਵਿੱਚ ਹਾਂ. ਮੈਂ ਰਿਸ਼ਤੇ ਵਿੱਚ ਹਾਂ. I am in a relationship. मैं रिश्ते ਵਿੱਚ ਹਾਂ. I'm not a robot. मैं robot नहीं ਹਾਂ. I am not a robot. मैं robot नहीं ਹਾਂ. I only
live for you मैं सिर्फ ਤੁਹਾਡੇ ਲਈ ਜਿਉਂਦੀ ਹਾਂ I only live for you ਮੈਂ ਸਿਰਫ ਤੁਹਾਡੇ ਲਈ ਜਿਉਂਦੀ ਹਾਂ I'm going to count to 3 ਮੈਂ ਤਰੇ ਦੀ ਗਿਣਤੀ ਕਰਾਂਗਾ I'm going to count to 3 ਮੈਂ ਤਰੇ ਦੀ ਗਿਣਤੀ ਕਰਾਂਗਾ I'm feeling like a third wheel ਮੈਂ ਤੀਜੇ ਪਹੀਏ ਵਰਗਾ ਮਹਿਸੂਸ ਕਰ ਰਿਹਾ ਹਾਂ I'm feeling like a third wheel ਮੈਂ ਤੀਜੇ ਪਹੀਏ ਵਰਗਾ ਮਹਿਸੂਸ ਕਰ ਰਿਹਾ ਹਾਂ I will dress you up as soon as I am ready ਜਿਵੇਂ ਹੀ ਮੈਂ ਤਿਆਰ ਹੁੰਦੀ ਹਾਂ ਤੇ ਮੈਂ ਤੈਨੂੰ ਤਿਆਰ ਕਰਦੀ ਹਾਂ I will dress you up as soon as I am ready ਜਿਵੇਂ ਹੀ ਮੈਂ ਤਿਆਰ ਹੁੰਦੀ ਹਾਂ ਤੇ ਮੈਂ ਤੈਨੂੰ ਤਿਆਰ ਕਰਦੀ ਹਾਂ I'm annoyed at you ਮੈਂ ਤੇਰੇ ਤੇ ਮੈਨੂੰ ਤੇਰੇ ਤੇ ਗੁੱਸਾ ਹੈ ਮੈਂ ਤੇਰੇ ਤੋਂ ਨਾਰਾਜ਼ ਹਾਂ ਮੈਂ ਤੇਰੇ ਤੋਂ ਨਾਰਾਜ਼ ਹਾਂ I'm annoyed at you ਮੈਂ ਤੇਰੇ ਤੋਂ ਨਾਰਾਜ਼ ਹਾਂ I love you to the sky and back ਮੈਂ ਤੈਨੂੰ ਆਸਮਾਨਾਂ ਤੇ ਵਾਪਸ ਪਿਆਰ ਕਰਦਾ ਹਾਂ I love you to the sky and back ਮੈਂ ਤੈਨੂੰ ਆਸਮਾਨਾਂ ਤੇ ਵਾਪਸ ਪਿਆਰ ਕਰਦਾ ਹਾਂ I adore you ਮੈਂ ਤੈਨੂੰ ਪਿਆਰ ਕਰਦਾ ਹਾਂ I adore you ਮੈਂ ਤੈਨੂੰ ਪਿਆਰ ਕਰਦਾ ਹਾਂ I am madly in love with you ਮੈਂ ਤੇਰੇ ਨਾਲ ਮੈਨੂੰ ਤੇਰੇ ਨਾਲ ਮੈਂ ਤੇਰੇ ਨਾਲ ਪਾਗਲਾਂ ਵਰਗਾ ਪਿਆਰ ਕਰਦਾ ਹਾਂ I am madly in love with you ਮੈਂ ਤੇਰੇ ਨਾਲ ਪਾਗਲਾਂ ਔਰ ਚੱਲਿਆ It's better if we say ਚੱਲਿਆ ਜਲਿਆਂ ਵਰਗਾ ਪਿਆਰ ਕਰਦਾ ਹਾਂ I will love you until I die ਮੈਂ ਤੈਨੂੰ ਮਰਨ ਤੱਕ ਪਿਆਰ ਕਰਾਂਗਾ
ਗਾ I will love you until I die ਮੈਂ ਤੈਨੂੰ ਮਰਨ ਤੱਕ ਪਿਆਰ ਕਰਾਂਗਾ ਔਰ ਮਰਨ ਵੇਲੇ ਤੱਕ ਪਿਆਰ ਕਰਾਂਗਾ I can't bear you anymore ਮੈਂ ਤੈਨੂੰ ਹੋਰ ਬਰਦਾਸ਼ਤ ਔਰ ਸਹਿ ਨਹੀਂ ਸਕਦਾ I can't bear you anymore ਮੈਂ ਤੈਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦਾ I'm not going to tell you again ਮੈਂ ਤੈਨੂੰ ਫੇਰ ਨਹੀਂ ਦੱਸਾਂਗਾ I'm not going to tell you again ਮੈਂ ਤੈਨੂੰ ਫੇਰ ਨਹੀਂ ਦੱਸਾਂਗਾ I don't want to see you again ਮੈਂ ਤੈਨੂੰ ਫੇਰ ਨਹੀਂ ਵੇਖਣਾ ਚਾਹੁੰਦਾ I don't want to see you again ਮੈਂ ਤੈਨੂੰ ਫੇਰ ਨਹੀਂ ਵੇਖਣਾ ਚਾਹੁੰਦਾ Ladies and gentlemen, thank you very much for joining me. Please like, share and subscribe. I will see you next time. Until then, take care, keep learning, keep enjoying. Good day.